التما سے دعا برائے حجت خدا، بسم اللہ الرحمن الرحیم۔ اللہم کل ولی کل حجت ابن الحسن عسکری علیہ الصلاۃ والسلام صلواتک علیہ وعلیٰ آبائہ فی ہذہ الساعۃ وفی کل ساعۃ من ساعۃ اللیل والنہار ولیم وحافظ وقائد وناصر ودلیل وعینا حتیٰ تسکنہ ارضک طوعا وتمتعہ فیہا طویلا۔ یا رب محمد و آل محمد، رب صلی اللہ محمد و آل محمد۔ اللہ ساڈے بارے میں امام دا جلد ظہور فرما۔ کافی حضرات تشریف فرماؤ جی۔ ایک گل ہمیشہ یاد رکھنا، جڑیاں دعاواں حج اکبر تے مستجاب نہیں ہوندیاں او مجلس شبیر وچ مستجاب ہوندیاں۔ لہذا بلند آواز نال آمین آکھو۔ اللہ عزت آل محمد صدقہ بنیان دی صفحہ زا وچ آئی تہاڈا مومنین و مومنات دا ٹرایا سزا کریم دی پڑھائی اپنی بارگاہ وچ قبول تے منظور فرما۔ اللہ عزت آل محمد صدقہ مذہب حق دا بول بالا فرما۔ میرے اللہ سن علی ولی اللہ تے قائم رہن دی توفیق عطا فرما۔ لکھاں کروڑاں دعاواں دی اوہی کو دعا میرے اللہ، جھیڑے جھگڑے تاں مک دین جو ساڈے بارویں امام ہادی مہدی دا ظہور ہووے، ساڈے بارویں امام دا جلد ظہور فرما۔ بلند صلوات عزت آل محمد تلاوت فرما۔ چلو تاجدار ولایت فرمائیں، جڑا بندہ ساڈی ذات تے خوش ہو کے درود پڑھے اندر رزق وچ کمی نہیں آ سکدی۔ وسعت رزق واسطے بلند صلوات عزت آل محمد۔ بانیان کول ٹائم نہ ہوئے تو مڑ ذاکر سدنا نہیں چاہیے۔ اس طریقے نال ممبر تے ڈیڑھ دو گھنٹے بٹھا کے بعد جو بزتی بھی نہیں کرنی چاہیے۔ مالک تھوڑی زندگی دراز فرماوے۔ چاچا کوثر میں آکھیا تو میں آ گیا۔ بڑے دھنا چہرے میرے سامنے تشریف فرماؤ۔ تھوڑی دھرتی دا بڑا وڈا ذاکر آئی بابا سید صدر رضا بخاری صاحب، انہوں نے جملے تو میں ایک اپنی مجلس دا آغاز کرنا چاہنا۔ شام غریباں تو پہلے خیام دے باہروں کھلو کے مرشزادی، کیڑی مرشزادی بے بھیا زادار، میں ایک جملہ آکھاں۔ او مرشزادی جڑی 18 سال علی اکبر نو برکاں چ پلیندی رہی ہے۔ مالک تہاڈی ہائے قبول فرماوے۔ قدیمی عزادار تشریف فرماؤ، مالک تیرے جوانی فرماوے۔ تو کھلو کے نہ خیمیاں دے باہروں 9 لاکھ دی حالت ویکھیس تے دل وچ بی بی سوچے تے بدماش کٹھے ہو گئے، یہ تے شرابی کٹھے ہو گئے تے جو سب مدینے والے پاسے منہ کر کے نہ نانے نال مخاطب ہو کے دیے، نانا اپنی امت نو ڈاک میری چادر نہ لٹھے۔ واہ بھائی واہ، واہ بھائی واہ، ماں حسین دی راضی ہو، سبحان اللہ سبحان اللہ، مال عزت عطا فرما۔ نانا اپنی امت نو ڈک میری چادر نہ لٹن۔ اچھا چادر سوکھی لتھی جی۔ اچھا مزاد دا سیداں کربلا دا مساجد زوارا بھین تے بھرا دا ذاکر نا شاہ صاحب، جس لئے میں پچھلے سال پہلی مرتبہ چیلم تے گیا نا کربلا، تو جتھے خیمہ گاہ جڑے زوار تشریف فرماؤ، خیمہ گاہ دے باہروں ساڈا سالار آئی ضمیر حسین کمی، وہ روندا پیا آئی۔ تو میں کہ شاہ صاحب تسی روندے کیوں پئے ہو؟ انہاں کیا اویس رضا اے او جھائے جتھے کھلو کے لی دی دھی نے رسیاں ہاتھ چھائے۔ مالک تیری ہائے قبول فرماوے، خدا تیری ہائے قبول فرماوے۔ سبحان اللہ سیدادا، سبحان اللہ، مالک تیری زندگی دراز فرماوے۔ اچھا جی، جدوں ظالم نے رکھی نا رسیاں لی گاہ ڈھا کے، ہن جی ویکھنا میرے والے پاس اور کیفیت سمجھنا اس ستر دی۔ تھوڑی آواز دے میں شرافت مولا تیری بھی زندگی دراز فرماوے۔ تو بی بی عالیہ نے جی ایک ہاتھ کڑی چاہیے، من سارے مجمع دی آئے چاہی دی اگلی ستر تے، ہاتھ کڑی اس بی بی چاہیے جس کدی تسبیح تو وزنی شے نہ ہی چاہیے۔ من دریا تے غازی دوے کہ آدھی غازی پہلے آپ پاواں یا تیری بھین رکیل پاواں، اوے ماتمی تیری زندگی دراز ہووے بی بی دی تو کان تے ہاتھ آ گئے، اچا وین کر کے آدھی پھوپھی من پوا میرے نہ سورے رہ گئے۔ واہ بھائی واہ، واہ بھائی واہ، واہ بھائی واہ، علی دی دی راضی ہو۔ الحمدللہ میرا مولا شبیر، الحمدللہ میرے نہ سورے رہ گئے، میرے نہ پا لیاں بابا کرشا جی ساریاں بیبیاں کڑیاں، ہائے ہائے
ਇਹੋ ਇੱਕ ਜੁਮਲਾ ਰਿਜ਼ਵਾਨ ਤੇ ਮੈਂ ਬੈਨ ਕਰ ਰਿਹਾ ਇੱਥੇ, ਕੜੀਆਂ ਬਚ ਗਈਆਂ ਦੋ ਤੇ ਬੀਬੀਆਂ ਵੀ ਬਜ਼ੁਰਗੋ ਬਚ ਗਈਆਂ ਦੋ, ਇੱਕ ਅਲੀ ਦੀ ਧੀ ਇੱਕ ਮਲਕਾ ਜ਼ੰਜਬਾਰ। ਇਹ ਗੱਲ ਮੁੜ ਸਮਝਣਾ ਜੀ, ਇਸ ਤਰੀਕੇ ਨਾਲ ਮੁਰਸ਼ਦਾ ਦੀ ਕੜੀਆਂ ਨੱਪੀਆਂ ਤੋ ਬੀਬੀ ਫਿਜ਼ਾ ਦਰਵੇਖ ਕਿਆ ਦੀ, ਅੰਮਾ ਤੁਸਾਂ ਕੜੀਆਂ ਨੱਪੋ ਮੈਂ ਹੱਥ ਕਰੇ ਨੀਆ, ਮਾਤਮੀ ਤੇਰੇ ਮਾਤਮ ਦੀ ਕਸਮ ਏ ਮਿੱਟੀ ਤੇ ਜਣ ਪਈਏ ਤੇ ਕਦਮਾਂ ਤੇ ਮੂੰਹ ਲਾ ਕੇ ਆਦੀਏ, ਇੱਕੋ ਗੱਲ ਦੱਸਾ ਕਦੀ ਮਾਵਾਂ ਵੀ ਧੀਆਂ ਨੂੰ ਕੜੀਆਂ ਪਵਾਈਆਂ ਕਰਨ ਯਾਰ, ਸਿਰ ਤੇ ਮਾਤਮ ਤੇ ਆਖ ਹਾਏ ਅਲੀ ਦੀ ਧੀ ਤੇਰੇ ਜੁੜਨ ਦੇ ਬੜੇ ਅਰਮਾਨ। ਸੁਭਾਨ ਅੱਲਾਹ ਸੁਭਾਨ ਅੱਲਾਹ ਸੁਭਾਨ, ਮੇਰਾ ਮੌਲਾ ਹੁਸੈਨ ਮੈਂ ਰਾਜ਼ੀ ਹਾਂ, ਤੁਸੀਂ ਨਾ ਮੋਮਿਨੀਨ ਤੇ ਰਾਜ਼ੀ ਹੋ ਜਾਵੇ, ਅਲਹਮਦੁਲਿਲਾਹ ਮੇਰੇ ਮੌਲਾ ਹੁਸੈਨ। ਅੱਛਾ ਜੀ, ਕਾਫਲਾ ਟੁਰਦਾ ਟੁਰਦਾ ਸ਼ਾਮ ਵਿੱਚ ਆ ਗਿਆ, ਸੁਭਾਨ ਅੱਲਾਹ। ਅੱਛਾ ਜਦੋਂ ਆਖਿਆ ਨਾ ਕਿ ਕਦੀ ਮਾਵਾਂ ਵੀ ਧੀਆਂ ਕੜੀਆਂ ਪਵਾਈਆਂ, ਕਦੀਮੀ ਅਜ਼ਾਦਾਰ ਏ ਇਸ ਆਖਿਆ, ਉਸਲੇ ਗਾਜ਼ੀ ਦੀ ਲਾਸ਼ ਤੜਫੀ ਤਾਂ ਹੋ ਸੀ, ਗਾਜ਼ੀ ਦੀ ਲਾਸ਼ ਤੜਫੀਏ, ਅੰਮਾ ਉਮਲ ਬਨੀਨ ਨੂੰ ਸੱਡ ਮਾਰ ਕੇ ਆ ਜਾਏ, ਅੰਮਾ ਭੈਣ ਤੇ ਫਿਰਾ ਦੀ ਚੁੱਪ ਖਾ ਗਈ ਏ, ਅੰਮਾ ਭੈਣ ਤੇ ਫਿਰਾ ਦੀ ਚੁੱਪ ਖਾ ਗਈ। ਭੈਣ ਤੇ ਫਿਰਾ ਦੀ ਚੁੱਪ ਖਾ ਕੇ ਲਓ ਜੇ ਕਾਫਲਾ ਸਿਰ ਚੋਂ ਮੈਂ ਪਹਿਲਾਂ ਵੈਂਡ ਕਰੂੰ, ਇੱਥੇ ਟੁਰਦਾ ਟੁਰਦਾ ਰਿਜ਼ਵਾਨ ਜਿਸ ਵੇਲੇ ਸ਼ਾਮ ਦੇ ਬਾਜ਼ਾਰ ਵਿੱਚ ਆਇਆ, ਵਾਕਿਆ ਹਰ ਕਿਸੇ ਦਾ ਸੁਣਿਆ ਸੁਣਾਇਆ, ਜੇ ਇੱਕ ਸਵਾਲੀ ਨੂੰ ਅੱਖਾਂ ਮਿਲੀਆਂ ਤੂੰ ਗੱਲ ਮਸ਼ਹੂਰ ਹੋ ਗਈ। ਇੱਕ ਈਸਾਈਏ ਜਿਹੜਾ 7 ਸਾਲ ਦੀ ਧੀ ਨੂੰ ਨਾਰਾ ਲਾ ਕੇ ਵਧਿਆ, 2 ਜਾਂ 3 ਮਿੰਟ ਦੀ ਵਗਾਇਆ ਮਜਲਿਸ ਜੀ, ਮੁੱਕ ਗਈ ਮੇਰੀ ਮਜਲਿਸ, ਜੋ ਮੈਂ ਪੜ੍ਹਨਾ ਹੀ ਮੈਂ ਪੜ੍ਹ ਲਿਆ, ਵਾਜਬ ਵਾਲੇ ਤਰਾਮ ਕਿਬਲਾ ਮੈਂਬਰ ਦੇਵਾਂ, 7 ਸਾਲ ਦੀ ਧੀ ਨਾਰਾ ਲਾਈ ਵਧੇ, ਧੀ ਹੈ ਉਸ ਦੀ ਨਬੀਨਾ, ਇਹ ਗੱਲ ਸਮਝੋ ਤਾਂ ਮੈਂ ਵੈਂਡ ਕਰਾਂ, ਬਾਜ਼ੂ ਬੁਲੰਦ ਕਰਕੇ ਆਦਾ, ਕੋਈ ਹੈ ਜਿਹੜਾ ਅਲੀ ਦੇ ਨਾਂ ਤੇ ਮੇਰੀ ਧੀ ਨੂੰ ਅੱਖਾਂ ਚ ਦੇਵੇ। ਤੂੰ ਮਾਤਮੀ ਅਜ਼ਾਦਾਰ ਹੋਏ, ਹਰ ਕਿਸ ਲਫ਼ ਸੁਣਿਆ ਜਿਵੇਂ ਸੁਣਿਆ ਨਾ, ਕੜੀਆਂ ਦੇ ਵਿੱਚ ਜ਼ਖਮੀ ਸੈਯਦਾ ਨੇ, ਟੁਰਦੀ ਹੋਈ ਆਲੀਆ ਦੇ ਕਦਮ ਰੁਕ ਗਏ। ਬੀਬੀ ਆਖਿਆ, ਅੰਮਾ ਅੰਮਾ ਫਿਜ਼ਾ, ਇਹ ਨਾ ਕਿ ਆਪਣੀ ਧੀ ਨੂੰ ਨਾ ਮੇਰੇ ਸ਼ਬੀਰ ਦੀ ਸਾਂਗ ਦੇ ਕੋਲ ਲੈ ਜਾਵੇ, ਮੈਂ ਦੁਆ ਕਰਨੀ ਆ ਅੱਲਾ ਇਨ ਸ਼ਿਫਾ ਦੇਸੀ। ਰਿਜ਼ਵਾਨ ਦੋਵੇਂ ਪਿਓ ਤੇ ਧੀ ਟੁਰੇ, ਜਿਵੇਂ ਜੋ ਹੁਸੈਨ ਦੇ ਸਰ ਤੇ ਦੀਦ ਪਏ, ਤਾਂ ਸੱਜੇ ਦੀਆਂ ਜ਼ੁਲਫਾਂ ਖੱਬੇ ਵੱਲੀਆਂ ਹੋਈਆਂ, ਖੱਬੇ ਦੀਆਂ ਜ਼ੁਲਫਾਂ ਵੱਲੀਆਂ ਹੋਈਆਂ ਸੱਜੇ, ਤੋ ਇਹ ਜਿਹੜੇ ਆਬਰੂਅਨ ਮੇਰੇ ਮੌਲਾ ਦੇ ਇਕੱਠੇ ਹੋਇਆ, ਰੁਖਸਾਰਿਆਂ ਤੇ ਨਾ ਤਲਵਾਰਾਂ ਦੇ ਨਿਸ਼ਾਨ, ਦੰਦਾਂ ਜ਼ਖਮੀ ਮਾਤਮੀ ਕਰੋ ਮਾਤਮ ਤਾਂ ਸੱਤ ਰੱਖਾਂ, ਪੂਰੇ ਚਿਹਰੇ ਤੇ ਅਕਬਰ ਦੇ ਜਿਗਰ ਦੀ ਰਾਤ ਲੱਗੀ ਹੋਈ ਆ। ਥੋੜ੍ਹੀ ਆਵਾਜ਼ ਦੇ ਬਈ ਮਾਲਕ ਤੇਰੀ ਜ਼ਿੰਦਗੀ ਕਰੇ, ਮੈਂ ਇੱਕ ਦੀ ਆਵਾਜ਼ ਦੇਵੀਂ, ਤੂੰ ਅਦੇ ਤੇਰੇ ਚਿਹਰੇ ਦੇ ਤਾਸਰ ਦੱਸੇਂ ਦਿਨ, ਜਾਂ ਕੋਈ ਨਬੀ ਹੈ ਜਾਂ ਕਿਸੇ ਨਬੀ ਦਾ ਪੁੱਤਰ ਹੈ, ਤੂੰ ਆਹ ਮੇਰੇ ਸਾਨ ਨਹੀਂ, ਦੱਸ ਤੂੰ ਕੌਣ ਹੈ। ਰੋਵਣ ਵਾਲਿਓ ਚੌਕ ਬਾਜ਼ਾਰ ਗਲੀ 'ਚ ਖੜ ਕੇ, ਹੱਸ ਲੈਣਾ ਬੜਾ ਸੌਖਾ, ਕਿਸੇ ਦੇ ਰੁਲਣ 'ਤੇ ਹਾਏ ਕਰਨਾ ਬੜਾ ਔਖਾ, ਇਹਨੂੰ ਭੈਣ ਫਿਰਾ ਦੋ ਦਿੱਠਾ, ਬੀਬੀ ਆਦੀ ਦੇ ਸ਼ਿਫਾ ਵੀਰੋਂ ਮੈਂ ਸ਼ਾਮ ਆਈਆਂ, ਜਦੀ ਆਏ ਨਿਕਲ ਗਈ ਏ ਅਲੀ ਦੀ ਧੀ ਰਾਜ਼ੀ ਹੋਵੇ, ਸ਼ਬੀਰ ਦੀਆਂ ਅੱਖਾਂ ਨਹੀਂ ਖੁੱਲੀਆਂ, ਅਗਲਾ ਵੈਣ ਕਰਕੇ ਆ ਦੀਏ ਦੇ ਸ਼ਿਫਾ ਮੈਂ ਕੈਦਣ ਹੋਲ ਗਈਆਂ। ਸੁਭਾਨ ਅੱਲਾ ਸੁਭਾਨ ਅੱਲਾ, ਮਾਲਿਕ ਤੇਰਾ ਰੋਵਣ ਕਬੂਲ ਫਰਮਾਵੇ, ਰੋਵਣ ਵਾਲੇ ਸ਼ਬੀਰ ਮੌਲਾ ਦੀਆਂ ਅੱਖਾਂ ਖੁੱਲੀਆਂ, ਕੱਪੀਆਂ ਹੋਈਆਂ ਰੰਗਾਂ ਚੋ ਦੋ ਕਤਰੇ ਖੂਨ ਦੇ ਆਏ, ਇਸ ਬੱਚੀ ਦੀਆਂ ਅੱਖਾਂ ਤੇ ਆਏ ਜਵਾਨ, ਜਿਹੜੇ ਵੇਲੇ ਅੱਖਾਂ ਬੰਦ ਹੋ ਕੇ ਖੁੱਲੀਆਂ ਤਾਂ ਦੁਨੀਆਂ ਰੋਸ਼ਨ ਹੋ ਗਈ, ਇਸ ਆਈ ਦੀ ਧੀ ਆਦੀਏ ਜਿਹੜੇ ਸਰ ਮੈਂ ਸ਼ਿਫਾ ਦਿੱਤੀ, ਅਯੋਂ ਦੇ ਲੱਭ ਪੈਂਦੇ ਆਏ, ਮਾਤਮੀ ਨੂੰ ਜੀ ਮਾਤਮ ਦੀ ਦਾਵਤ ਸੁਣਨ ਦੇ ਬਾਅਦ ਬਾਜ ਪਈਏ, ਉੱਥੇ ਆਈਏ ਜਿੱਥੇ ਜ਼ੈਨਬ ਰਸੀਆਂ ਪਾ ਖੜੀਆ, ਹੱਥ ਜੋੜ ਕੇ ਆਦੀਏ ਮਾਈਆਂ ਤੁਹਾਡੇ ਚੋਂ ਸਖੀ ਨਾ ਕਰ। ਸੁਭਾਨ ਅੱਲਾ ਸੁਭਾਨ ਅੱਲਾ ਸੁਭਾਨ ਅੱਲਾ, ਮਾਈਆਂ ਲੱਖ ਵਾਰੀ ਮਾਈਆਂ, ਜੀ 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 ਕਰੋੜ ਵਾਰੀ ਮਾਈਆਂ ਤੁਹਾਡੇ ਚੋਂ ਅੱਗ ਪੜ੍ਹਨ ਦਿਓ ਬਈ, ਮਾਈਆਂ ਤੁਹਾਡੇ ਚੋਂ ਸਕੀ ਨਾ ਕਿਹੜੀਏ, ਉੱਚਾ ਵੈਣ ਕਰਕੇ ਆਦੀਏ ਆਵੇ ਖਜੇ ਦੀ ਰਾਤ ਨਹੀਂ ਰੁਕਦੀ।
ਸਕੀਨਾ ਕੋਲ ਆ ਕੇ ਆਦੀਏ ਇੱਜ਼ਤ ਵਾਲੀ ਬੀਬੀ ਮੈਂ ਪੈਗਾਮ ਘਿਣ ਆਈਆਂ ਜਿਹੜੇ ਹਲਕੇ ਦੇ ਮਾਤਮੀਓ ਇੱਕ ਵਾਰੀ ਹੱਥ ਚੋ ਮੈਜ਼ਾਦ ਸੈਯਦਾ ਹਲਕੇ ਦੇ ਮਾਤਮੀ ਭਈ ਤੁਸਾਂ ਸਿਰ ਦਾ ਮਾਤਮ ਨਾ ਕੀਤਾ ਜਿੱਥੋਂ ਤਾਈ ਵੈਸਾ ਦੁੱਖ ਲੱਗ ਸੀ ਆਦੀਏ ਬੀਬੀ ਮੈਂ ਪੈਗਾਮ ਘਿਣ ਆਈਆਂ ਆਦੀਏ ਕਿਹੜਾ ਪੈਗਾਮ ਘਿਣ ਆਈਏ ਕਦਮਾਂ ਤੇ ਮੱਥਾ ਮਾਰ ਕੇ ਆਦੀਏ ਬਾਬਾ ਪਿਆਦਾਈ ਥੋੜਾ ਰੋ ਹੁਣ ਸ਼ਾਮ ਆ ਗਈ ਵਾਹ ਭਈ ਵਾਹ ਵਾਹ ਭਈ ਵਾਹ ਵਾਹ ਭਈ ਵਾਲੀ ਦੀ ਧੀਰਾ ਲਈ ਹੋਵੇ ਥੋੜਾ ਰੋ ਹੁਣ ਲੱਖ ਵਾਰੀ ਥੋੜਾ ਰੋ ਹੁਣ ਸ਼ਾਮ ਆ ਗਈ ਏ ਬਾਬੇ ਦੁਰਵੇ ਕੇ ਰੋ ਰੋ ਕੇ ਆਦੀਏ ਧੀ ਰੁਲ ਗਈ ਆ ਹਵੇ ਚ ਜੰਗਲਾ ਦੇ ਹਯਾਤੀ ਹੋਵੇ ਭਈ ਮਾਤਮੀ ਤੇਰੀ ਹਯਾਤੀ ਹੋਵੇ ਜੀ ਉੱਚਾ ਵੇਣ ਕਰਕੇ ਆਦੀਏ ਧੀ ਰੁਲ ਗਈ ਆ ਅੱਛਾ ਜੀ ਇੱਕ ਮਾਤਮੀ ਵੇਣ ਸੁਣਾਵਾ ਦਿੰਦੇ ਹੋ ਇਜਾਜ਼ਤ ਇੱਕ ਮਾਤਮੀ ਵੇਣ ਸੁਣਾ ਦੇਣਾ ਰਿਜ਼ਵਾਨ ਉਹ ਵੈਣੇ ਜਿਹੜਾ ਚਾਰ ਦਫ਼ਾ ਮੈਂ ਹੁਸੈਨ ਇਬਨੇ ਅਲੀ ਦੀ ਮਕਤਲ ਗਾਇਚ ਖਲੋ ਕੇ ਪੜਿਆ ਬਾਬਾ ਕਰਸ਼ਾ ਜੀ ਮਾਤਮੀ ਦਾ ਹੱਕੇ ਮਾਤਮ ਤੁਸੀਂ ਓਝਾ ਵੇਖਾਇਓ ਜਿੱਥੇ ਖਲੋ ਕੇ ਕਾਤਲ ਦੀਆਂ ਮਿੰਨਤਾਂ ਕਰਦੀ ਰਹੀਆ ਰੋ ਰੋ ਕੇ ਆਦੀ ਰਹੀਆ ਹੱਥ ਕਾਠ ਮੇਰੇ ਪਿਓ ਦੀਆ ਹਾਏ ਜ਼ੁਲਫਾਂ ਚੋ ਹਾਏ ਬਾਸ਼ਿੰਦਾ ਕੋ ਮਜਫਾ ਦਾ ਕਾਂਡ ਖਾਲੀ ਵੇ ਜੀ ਜੀ ਮੈਂ ਪੜੂ ਇੱਕ ਮਾਤਮੀ ਵੈਣ ਪੜੂਆ ਜੀ ਲੱਖ ਵਾਰੀ ਆਖਾਂ ਸਾਰੇ ਮਾਤਮੀਆਂ ਨੂੰ ਮੈਂ ਮਾਤਮ ਦੀ ਦਾਵਤ ਪਿਆ ਦੇਣਾ ਸਿਰ ਦਾ ਪੁਰਸਾ ਪੜਿਆ ਏ ਰੋਵਣ ਵਾਲੇ ਉਹ ਸਕੀਨਾ ਬਾਬੇ ਅਲ ਵੇਖਿਆ ਮੇਰੀ ਜ਼ਿੰਦਗੀ ਦਾ ਔਖਾ ਵੇਣ ਏ ਜਿਹੜਾ ਰਾਜੀਆਂ ਵਾਲੇ ਉਹ ਤੁਹਾਡੇ ਹਵਾਲੇ ਪਿਆ ਕਰੇ ਨਾ ਧੀ ਨੇ ਬਾਬੇ ਦੁਰ ਵੇਖਿਆ ਉੱਚਾ ਵੇਣ ਕਰਕੇ ਆਦੀਏ ਬਾਬਾ ਬਿਨਾਈ ਅੱਖਾਂ ਦੀ ਮੁੱਖ ਗਈ ਬਾਬਾ ਮੇਰੀ ਕਮਰ ਵੀ ਝੁਕ ਗਈ ਦਾਦੀ ਵਾਂਗੂ ਪਾਸਾ ਦੁੱਖ ਸ਼ਰਮ ਆਉਂਦੀ ਹੈ ਭਾਈ ਮਾਤਮ ਕਰਦੇ ਹਾਂ ਜੀ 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 ਲੱਖ ਵਾਰੀ ਉਹ ਬਿਨਾਈ ਅੱਖਾਂ ਦੀ ਮੁੱਖ ਗਈ ਹੋ ਬਾਬਾ ਮੇਰੀ ਕਮਰ ਵੀ ਝੁਕ ਗਈ ਹੋ ਦਾਦੀ ਵਾਂਗੂ ਪਾਸਾ ਦੁੱਖਦਾ ਏ ਸ਼ਬੀਰ ਦੇ ਸਾਂਗ ਨੇ ਸਰ ਤੇ ਹਲਵਾ ਖਾਇਆ ਰੋਵਣ ਵਾਲੇ ਉਹ ਧੀ ਮਿੱਟੀ ਤੇ ਛੜ ਪਈਏ ਨਵਾਂ ਭੈਣਾ ਤੁਹਾਡੇ ਹਿੱਸੇ ਦਾ ਵੈਣ ਪਿਆ ਪੜਨਾ ਰੋ ਕੇ ਆਦੀਏ ਬਾਬਾ ਇੱਕ ਦਰਦ ਜਿਹੜਾ ਕਦੀ ਨਹੀਂ ਭੁੱਲਣਾ ਸ਼ਬੀਰ ਰਾਦਨ ਕਿਹੜਾ ਮਾਤਮੀ ਨੂੰ ਜੀ ਮਾਤਮ ਦੀ ਦਾਵਤ ਏ ਸ਼ਬੀਰ ਰਾਦਨ ਕਿਹੜਾ ਦਰਦ ਈ ਉੱਚਾ ਵੈਣ ਕਰਕੇ ਆਦੀਏ ਅਸਗਰ ਫੇਰਾ ਨਹੀਂ ਲੱਭਦਾ ਤੁਰਨ ਦਾ ਰਾਹ ਨਹੀਂ ਲੱਭਦਾ ਚੌਕਾਂ ਉੱਤੇ ਰੁਕਣਾ ਨਹੀਂ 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 ਭਾਈ ਤੁਹਾਡਾ ਇਹ ਮਯਾਰ ਨਹੀਂ ਮਯਾਰ ਬੁਲੰਦ ਕਰੋ ਮਾਤਮੀਆਂ ਉੱਚਾ ਵੈਣ ਕਰਕੇ ਆਦੀਏ ਬਾਬਾ ਇੱਕ ਹੋਰ ਦਰਦ ਜਿਹੜਾ ਕਬਰ ਦੇ ਵਿੱਚ ਵੀ ਨਹੀਂ ਫੁੱਲਣਾ ਸ਼ਬੀਰ ਰਾਦਨ ਕਿਹੜਾ ਦਰਦ ਈ ਉੱਚਾ ਵੈਣ ਕਰਕੇ ਆਦੀਏ ਬਾਬਾ ਕਿਹੜਾ ਸਾਵਾਂ ਮਿੱਟੀਆਂ ਤੇ ਸੌਂਦੀ ਰਹੀਆਂ ਉਹ ਲੋਕ ਲੋਕ ਕੇ ਰੋਂਦੀ ਰਹੀਆਂ ਬਹੁਤ ਤਕਲੀਫਾਂ ਹੋ ਗਈਆਂ ਮਦਮ ਕੰਨ ਮੇਰੇ ਲਾਲ ਹੋਏ ਉਹ ਚਿੱਟੇ ਮੇਰੇ ਵਾਲ ਹੋਏ ਉਹ ਬਾਬਾ ਮੈਂ ਬੁੱਠੜੀ ਇਬਾਦਤ ਕਬੂਲ ਫਰਮਾ ਬਾਨੀ ਅੰਦਰ ਇਸ